ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਇਤਿਹਾਸ ਹਰੀ ਸਿੰਘ ਨਲੂਆ। ਹੋਰ ਦਸਤਕਾਰੀਆਂ, ਕਸ਼ਮੀਰ ਦੀ ਇੱਕ ਹੋਰ ਦਸਤਕਾਰੀ ਜਿਹੜੀ ਜ਼ੁਲਮੀ ਹਕੂਮਤ ਸਮੇਂ ਲਗਭਗ ਮਰ ਚੁੱਕੀ ਸੀ, ਖਾਲਸਾ ਰਾਜ ਵੀ ਇਸ ਨੂੰ ਮੁੜ ਜਵਾਇਆ ਗਿਆ। ਇਹ ਕਾਗਜ਼ ਸਾਜੀ ਦਾ ਹੁਨਰ ਸੀ। ਕਿਸੇ ਸਮੇਂ ਕਸ਼ਮੀਰੀ ਕਾਗਜ਼ ਦਾ ਟਾਕਰਾ ਕੋਈ ਮੁਲਕ ਨਾ ਸੀ ਕਰ ਸਕਦਾ। ਸਰਦਾਰ ਹਰੀ ਸਿੰਘ ਨੇ ਕਾਰੀਗਰਾਂ ਨੂੰ ਬਹੁਤ ਸਾਰਾ ਧਨ ਖਜ਼ਾਨੇ ਵਿੱਚੋਂ ਮੋੜੀ ਲਈ ਦੇ ਕੇ ਇਸ ਦਸਤਕਾਰੀ ਨੂੰ ਬਹੁਤ ਵੱਡੇ ਪੈਮਾਨੇ ਨਾਲ ਜਾਰੀ ਕਰਵਾਇਆ ਅਤੇ ਇੱਥੋਂ ਕਾਗਜ਼ ਨੂੰ ਪੰਜਾਬ ਵਿੱਚ ਭਿਜਵਾਉਣ ਦਾ ਖਾਸ ਪ੍ਰਬੰਧ ਕਰ ਦਿੱਤਾ। ਥੋੜ੍ਹੇ ਸਮੇਂ ਵਿੱਚ ਇਹ ਕੰਮ ਬੜਾ ਨਫੇਬੰਦਾ ਬਣ ਕੇ ਚੱਲ ਪਿਆ। ਸਰਦਾਰ ਹਰੀ ਸਿੰਘ ਦੀ ਗਵਰਨਰੀ ਸਮੇਂ ਜੋ ਕਾਗਜ਼ ਕਸ਼ਮੀਰ ਵਿੱਚ ਤਿਆਰ ਹੁੰਦਾ ਸੀ ਉਸ ਦੀਆਂ ਕੁਝ ਕੁ ਕਿਸਮਾਂ ਇਹ ਸਨ: ਸ਼ੇਰ ਜੰਗੀ, ਦਾਹਾ ਮਸਤੀ, ਕਲਮਦਾਨੀ, ਹਸਤ ਮਸਤੀ ਅਤੇ ਹਰੀਰੀਆ। ਹੁਣ ਸਰਦਾਰ ਹਰੀ ਸਿੰਘ ਜਦ ਕਸ਼ਮੀਰ ਦੀਆਂ ਦਸਤਕਾਰੀਆਂ ਆਦਿ ਅਤੇ ਅੰਦਰੂਨੀ ਪ੍ਰਬੰਧ ਤੋਂ ਵਿਹਲਾ ਹੋਇਆ ਤਾਂ ਆਪ ਨੇ ਇਲਾਕਾ ਪੁੰਛ, ਰਜੌੜੀ, ਪਖਲੀ ਅਤੇ ਧੰਮ ਮੋੜ ਨੂੰ ਫਤਿਹ ਕਰਕੇ ਕਸ਼ਮੀਰ ਨਾਲ ਮਿਲਾ ਦਿੱਤਾ। ਇਹ ਗੱਲ ਵਿਸਾਖ ਸੰਮਤ 1878 ਦੀ ਹੈ। ਇਸੇ ਸਾਲ ਦੇ ਜੇਠ ਮਹੀਨੇ ਸਰਦਾਰ ਹਰੀ ਸਿੰਘ ਨੇ ਆਪਣੇ ਗਵਰਨਰੀ ਦੇ ਸਮੇਂ ਦੇ ਸਾਰੇ ਹਿਸਾਬ ਆਮਦਨੀ ਖਰਚ ਦੇ ਆਪਣੇ ਕਰਿੰਦਿਆਂ ਮੁਨਸ਼ੀ ਸਹਿਜ ਰਾਮ, ਮਿਰਜ਼ਾ ਪੰਡਿਤ ਅਤੇ ਖਵਾਜਾ ਮਨੋਹਰ ਸ਼ਾਹ ਅਤੇ ਚੰਦਰਬਨ ਸਰਿਸ਼ਤਾਦਾਰ ਦਾਗਸ਼ਾਲ ਆਦਿ ਦੀ ਰਾਹੀਂ ਸਣੇ ਰਜਿਸਟਰਾਂ ਫਰਦਾਂ ਆਦਿ ਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸੇਵਾ ਵਿੱਚ ਪੇਸ਼ ਕਰਨ ਲਈ ਭਿਜਵਾਏ ਤਾਂ ਕਿ ਮਹਾਰਾਜਾ ਸਾਹਿਬ ਨੂੰ ਮਾਲੂਮ ਹੋ ਜਾਏ ਕਿ ਕਸ਼ਮੀਰ ਦੇ ਪ੍ਰਬੰਧ ਵਿੱਚ ਕਿੰਨੀ ਤਰੱਕੀ ਹੋਈ ਹੈ। ਯੋਗ ਸਮੇਂ ਇਹ ਸਾਰੇ ਹਿਸਾਬ ਸ਼੍ਰੀ ਹਜ਼ੂਰੀ ਜੀ ਦੀ ਸੇਵਾ ਵਿੱਚ ਪੇਸ਼ ਕੀਤੇ ਗਏ। ਸ਼ੇਰੇ ਪੰਜਾਬ ਇਸ ਬਾਕਾਇਦਾ ਹਿਸਾਬ ਕਿਤਾਬ ਨੂੰ ਦੇਖ ਕੇ ਬੜੇ ਹੀ ਪ੍ਰਸੰਨ ਹੋਏ ਅਤੇ ਸਰਦਾਰ ਜੀ ਦੀ ਡਾਢੀ ਸ਼ਲਾਘਾ ਕੀਤੀ ਅਤੇ ਬਹੁਮੁੱਲੀ ਖਿਲਤ ਬਖਸ਼ੀ। ਗਰਜ ਇਹ ਕਿ ਸਰਦਾਰ ਹਰੀ ਸਿੰਘ ਨੇ ਆਪਣੇ 2 ਸਾਲਾਂ ਦੀ ਗਵਰਨਰੀ ਸਮੇਂ ਕਸ਼ਮੀਰ ਦੀ ਕੋਈ ਦਸਤਕਾਰੀ ਮਰਨ ਨਾ ਦਿੱਤੀ ਜਿਸ ਨਾਲ ਕਸ਼ਮੀਰ ਅਤੇ ਕਸ਼ਮੀਰੀਆਂ ਨੂੰ ਲਾਭ ਪਹੁੰਚ ਸਕਦਾ ਹੋਵੇ। ਮਰ ਚੁੱਕੀਆਂ ਦਸਤਕਾਰੀਆਂ ਬੜੀ ਕੋਸ਼ਿਸ਼ ਨਾਲ ਮੁੜ ਜਾਰੀ ਕਰਵਾ ਦਿੱਤੀਆਂ। ਛਾਲਾ ਦੁਛਾਲੇ, ਪਸ਼ਮੀਨੇ ਅਤੇ ਰੇਸ਼ਮ ਦਾ ਵਪਾਰ ਆਪਣੇ ਪੂਰੇ ਪੂਰੇ ਜੋਬਨ ਪਰ ਆ ਗਿਆ। ਹਿੰਦੂ ਸਿੱਖਾਂ ਅਤੇ ਮੁਸਲਮਾਨਾਂ ਦਾ ਆਪਸ ਵਿੱਚ ਭਾਈਆਂ ਵਰਗਾ ਵਰਤਾਰਾ ਹੋ ਗਿਆ। ਸ਼ੀਆ ਅਤੇ ਸੁੰਨੀਆਂ ਦਾ ਮੇਲ ਕਸ਼ਮੀਰ ਲਈ ਨਵੀਂ ਗੱਲ ਸੀ। ਮਾਲੀਆ ਅਤੇ ਹੋਰ ਸਾਰੇ ਸਰਕਾਰੀ ਲਗਾਨ ਬਿਨਾਂ ਫੌਜੀ ਤਾਕਤ ਵਰਤਣ ਦੇ ਸੁਖਾਲੇ ਹੀ ਖਜ਼ਾਨੇ ਵਿੱਚ ਦਾਖਲ ਹੋਣ ਲੱਗ ਪਏ। ਫੌਜ ਅਤੇ ਹੋਰ ਅਹਿਲਕਾਰਾਂ ਦੀਆਂ ਬਕਾਇਆ ਤਲਬਾਂ ਤਾਰ ਦਿੱਤੀਆਂ ਗਈਆਂ। ਹੁਣ ਕਸ਼ਮੀਰ ਦਾ ਸਾਰਾ ਪ੍ਰਬੰਧ ਸੁਧਰ ਕੇ ਠੀਕ ਠਾਕ ਹੋ ਗਿਆ ਅਤੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਇਸ ਗੱਲ ਦਾ ਪੂਰਾ ਪੂਰਾ ਭਰੋਸਾ ਹੋ ਗਿਆ ਕਿ ਅੱਗੇ ਨੂੰ ਕਸ਼ਮੀਰ ਦੀ ਹਕੂਮਤ ਦੇ ਤਖ਼ਤ 'ਤੇ ਕਿਸੇ ਸਧਾਰਨ ਆਦਮੀ ਨੂੰ ਬਿਠਾਇਆ ਜਾਏ ਤਾਂ ਉਹ ਕੰਮ ਚਲਾ ਲਏਗਾ। ਸੋ ਹੁਣ ਮਹਾਰਾਜਾ ਨੇ ਇਹੋ ਫੈਸਲਾ ਕੀਤਾ ਕਿ ਚੂੰਕਿ ਸਰਦਾਰ ਹਰੀ ਸਿੰਘ ਨੇ ਖਾਲਸਾ ਰਾਜ ਲਈ ਅਜੇ ਬਹੁਤ ਬੜੇ ਬੜੇ ਕੰਮ ਕਰਨੇ ਹਨ, ਇਸ ਲਈ ਦੀਵਾਨ ਮੋਤੀ ਰਾਮ ਨੂੰ ਹੀ ਕਸ਼ਮੀਰ ਦੇ ਕੰਮ ਚਲਾਉਣ ਲਈ ਮੁੜ ਗਵਰਨਰ ਨਿਯੁਕਤ ਕਰ ਦਿੱਤਾ ਜਾਏ। ਮੁਗੇਰ ਆਦਿ ਨੂੰ ਖਾਲਸਾ ਰਾਜ ਨਾਲ ਮਿਲਾਉਣ ਸਮੇਂ ਸ਼ੇਰੇ ਪੰਜਾਬ ਦਾ ਸਰਦਾਰ ਹਰੀ ਸਿੰਘ ਨੂੰ ਨਾਲ ਮਿਲਾਉਣਾ। ਹੁਣ ਮਹਾਰਾਜਾ ਸਾਹਿਬ ਨੇ ਇੱਕ ਸ਼ਾਹੀ ਫਰਮਾਨ ਵਿੱਚ ਲਿਖ ਘੱਲਿਆ ਕਿ ਆਪ ਨੇ ਜੋ ਘਾਲਾਂ ਕਸ਼ਮੀਰ ਦੀ ਉਲਝੀ ਹੋਈ ਤਾਣੀ ਨੂੰ ਸੁਲਝਾਉਣ ਲਈ ਘਾਲੀਆਂ ਹਨ ਉਸ ਦੀ ਜਿੰਨੀ ਵਡਿਆਈ ਅਤੇ ਸ਼ਲਾਘਾ ਕੀਤੀ ਜਾਏ ਥੋੜ੍ਹੀ ਹੈ। ਸਰਕਾਰ ਨੂੰ ਪੂਰਾ ਪੂਰਾ ਭਰੋਸਾ ਹੋ ਗਿਆ ਹੈ ਕਿ ਉਹ ਸਾਰੀਆਂ ਔਕੜਾਂ ਅਤੇ ਰੁਕਾਵਟਾਂ ਜੋ ਕਸ਼ਮੀਰ ਦੀ ਹਕੂਮਤ ਦੇ ਰਸਤੇ ਵਿੱਚ ਸਨ ਉਹ ਆਪਣੇ ਆਪਣੀ ਯੋਗਤਾ ਅਤੇ ਮਦਬਰੀ ਨਾਲ ਸਾਫ਼ ਕਰ ਦਿੱਤੀਆਂ ਹਨ। ਸਾਨੂੰ ਯਕੀਨ ਹੈ ਕਿ ਹੁਣ ਕਸ਼ਮੀਰ ਦੀ ਗਵਰਨਰੀ ਹਰ ਕੋਈ ਕਰ ਸਕੇਗਾ। ਪੰਜਾਬ ਦੇ ਅਤੇ ਸਾਡੇ ਜਿੰਮੇ ਖਾਲਸਾ ਰਾਜ ਦੇ ਵਾਧੇ ਲਈ ਅਜੇ ਬਹੁਤ ਬੜੇ ਬੜੇ ਮਹਾਨ ਕੰਮ ਕਰਨੇ ਬਾਕੀ ਰਹਿੰਦੇ ਹਨ। ਦਿਲ ਨੂੰ ਪੂਰੀ ਪੂਰੀ ਸੰਤੁਸ਼ਟਤਾ ਅਤੇ ਖੁਸ਼ੀ ਤਾਂ ਉਸ ਦਿਨ ਹੋਵੇਗੀ ਜਦੋਂ ਆਪ ਪਿਸ਼ਾਵਰ, ਜਲਾਲਾਬਾਦ ਆਦਿ ਨੂੰ ਫਤਿਹ ਕਰਕੇ ਕਸ਼ਮੀਰ ਵਰਗਾ ਪ੍ਰਬੰਧ ਉੱਥੇ ਚਲਾਉਂਗੇ। ਕਿਉਂਕਿ ਅਸਾਂ ਹੁਣ ਅਫਗਾਨਿਸਤਾਨ ਦੇ ਬਾਕੀ ਰਹਿੰਦੇ ਸਾਰੇ ਇਲਾਕੇ ਮੁਗੇਰ, ਡੇਰਾ, ਇਸਮਾਇਲ ਖਾਨ ਆਦਿ ਨੂੰ ਖਾਲਸਾ ਰਾਜ ਨਾਲ ਮਿਲਾਉਣ ਦਾ ਫੈਸਲਾ ਕਰ ਲਿਆ ਹੈ ਅਤੇ ਇਹਨਾਂ ਮਹਾਨ ਕੰਮਾਂ ਵਿੱਚ ਆਪ ਦਾ ਸਾਡੇ ਨਾਲ ਹੋਣਾ ਅਤਿ ਜ਼ਰੂਰੀ ਹੈ। ਇਸ ਲਈ ਆਪ ਇਸ ਮੁਹਿੰਮ ਦੀ ਸਫਲਤਾ ਲਈ ਛੇਤੀ ਸਾਨੂੰ ਆ ਮਿਲੋ। ਦੀਵਾਨ ਮੋਤੀ ਰਾਮ ਨੂੰ ਭੇਜਿਆ ਜਾਂਦਾ ਹੈ। ਜਦ ਇਹ ਆਪ ਦੇ ਪਾਸ ਕਸ਼ਮੀਰ ਪਹੁੰਚ ਜਾਏ ਤਾਂ ਆਪ ਨੇ ਇਸ ਦਿਨ
कुछ दिन इस नूं कश्मीर संबंधी सब कुछ समझा के आप सने अपनी फौज दे सानूं राह विच किसे मंजिल ते आ मिलना। असी लाहौर तो 25 कत्तक सम्मत 1878 नूं कूच करांगे। जे हो सके तो आपने साडे नाल खुशाब दे मुकाम पर मिल पैना तां कि धावे दी विचार पहला ही आप नाल कर ली जाए। फरमान दे अखीर पर सरदार जी दी कश्मीर विच कामयाबी लई मुड़ बधाई लिखी गई सी। चैनल नूं सबसक्राइब करने लई धन्नवाद। तुहाडा दिन शुभ रहे।